ਪੰਜਾਬ ਟੂਡੇ ਦੇ ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਮੈਂ ਪਹੁੰਚ ਚੁੱਕੀ ਹਾਂ ਗੁਰਦੁਆਰੇ ਦੇ ਸ਼ਹਿਰ ਸੰਗਰੂਰ ਜਿੱਥੇ ਕਿ ਇਸ ਵੇਲੇ ਚੋਣਾਵੀ ਮਾਹੌਲ ਪੂਰੀ ਤਰੀਕੇ ਦੇ ਨਾਲ ਪੱਕਿਆ ਹੋਇਆ ਹੈ। इस बारी लोक सभा चोणां दी जिहड़ी है जिमनी चोणां दे नतीजे जिहड़े उह जल्दी आने वाले ने, हालांकि पहला वोटिंग होनी है, लेकिन इस पूरे चोणी माहौल दे विच किद्दां दा जिहड़ा इत्थे दे लोक महसूस कर रहे हैं, क्योंकि विधानसभा चोणां तो बाद 3 महीने की सरकार हुण आम आदमी पार्टी नूं हो चुकी है ते आम आदमी पार्टी का गढ़ कहा जाता है, क्योंकि आप खुद मुख्यमंत्री जिहड़े है इत्थों दी पैरवी कर चुके हैं। लोक सभा के जिहड़े सांसद आम आदमी पार्टी वल्लों मुख्यमंत्री भगवंत मान रह चुके हैं, लेकिन हुण इत्थे जिहड़ी है 4 पार्टियां लड़ रही हैं। ये चोणां बेहद अहम है, क्योंकि नवे सरकार बनन तो बाद नवी जिहड़ी एक सत्ता पंजाब दे विच आई है, नवा बदलाव आया है, उस बदलाव तो बाद हुण लोक सभा दी जिमनी चोणां बेहद महत्वपूर्ण हो जांदी है, ना सिर्फ आम आदमी पार्टी दे लई बल्कि बीजेपी दे लई भी, कांग्रेस दे लई भी, अकाली दल दे लई भी। कैंडीडेट्स की गल करते हैं, कहते कैंडीडेट्स आम आदमी पार्टी वालों गुरमेल सिंह नूं जिहड़ा इत्थे कैंडीडेट बनाया गया है, भाजपा वालों केवल सिंह ढिल्लों ते भरोसा जताया गया है। गल की जाए कांग्रेस की तो दलवीर कोल्डी जिहड़े कि पहले विधायक भी रह चुके ने कांग्रेस दे, ते अगर गल की जाए अकाली दल दी ते उन्हां वल्लों जिहड़ा है बंदी सिखां दा मुद्दा इस बारी चक्किया गया है, ते जिथे भाई बलवंत सिंह रजौणा दी भैण कमलजीत कौर नूं कैंडीडेट बनाया गया है। हालांकि चोणां दा माहौल काफी ज्यादा इत्थे सरगरम नजर आ रहा है, ते लोकी इस बारी क्या फिर तो आम आदमी पार्टी ते विश्वास दिखांदे हैं, इह तां आने वाले समय दे विच पता लगेगा, लेकिन आम आदमी पार्टी दे लई फिलहाल बेहद ही अहम है, क्योंकि इस तों पता लगेगा कि पंजाब दे लोक हाले भी उह बदलाव नूं पसंद कर रहे या फिर नहीं। ते आओ चलदे हैं संगरूर दे विच ते जानदे हैं लोकां दा की मन है ते कैंडीडेट्स की कुछ कह रहे ने। जिमनी चोणां दे विच चुनावी माहौल जिहड़ा है वो नजर आ रहा है, इस वेले मैं पंडोरी पिंड च आई, इत्थे भी इंतजार किया जा रहा है, हालांकि रोड शो है ते इंतजार किया जा रहा है मुख्यमंत्री भगवंत मान दा, उन्होंने जिहड़ा है रोड शो करना है ते गुरमेल सिंह जिहड़े उन्होंने कैंडीडेट है वह इत्थे पहुंचने वाले ने, लेकिन उस तो पहला तैयारियां इत्थे काफी ज्यादा नजर आ रही है। मेरे नाल इत्थे काफी लोग ने, की नाम है जी? हाँ जी, मेरा नाम दर्शन सिंह जी। ਮੈਨੂੰ ਲੱਗ ਰਿਹਾ ਬਹੁਤ ਵੱਡੇ ਫੈਨ ਹੋ ਭਗਵਾਨ। ਪਹਿਲਾਂ ਤੋਂ ਅੱਜ ਤੋਂ ਨਹੀਂ, ਪੀਪੀ ਪਾਰਟੀ ਤੋਂ ਹੈ ਜੀ, ਨਾਲ ਤਾਂ ਮੈਂ ਇਹਦੇ ਤੁਰਿਆ ਪਿਆ। ਹਾਂ, ਬਹੁਤ ਚਿਰ ਹੋ ਗਿਆ, ਨਾਲ ਬੰਦੇ ਜੋੜੇ ਵੀ ਨੇ, ਹੈਲਪਰ ਪਿਕ ਲਈ ਬਹੁਤ ਜਿਹਦੀ। ਇੱਕ ਹੋਰ ਚੀਜ਼ ਦਿਖਾਉਣਾ ਚਾਹੂੰਗੀ ਨਾ, ਜਿਹੜੀ ਟੀ ਸ਼ਰਟ ਪਾਈ ਹੈ, ਮਾਨਾ ਤੈਨੂੰ ਦਿਲ ਵਾਲੀ ਵੋਟ, ਇਹ ਦਿਲ, ਇਹ ਪਿਆਰ ਹੈ ਭਗਵੰਤ ਮਾਨ ਦੇ। ਹਾਂਜੀ, ਪਹਿਲਾਂ ਤੋਂ ਪਿਆਰ ਹੈ ਇਹਦੇ ਨਾਲ ਬਹੁਤ ਜ਼ਿਆਦਾ, ਕਿਉਂਕਿ ਲੋਕ ਕਹਿੰਦੇ ਸੀ ਵੀ ਸਾਡੀ ਭਾਸ਼ਾ ਪੜ੍ਹਾਈ ਹੋ ਜੇ, ਸਾਨੂੰ ਕੋਈ ਨੌਕਰੀ ਨਹੀਂ ਮਿਲੀ ਬੱਚਿਆਂ ਨੂੰ ਨਾ ਕੁੜੀਆਂ ਨੂੰ, ਤਾਂ ਲੋਕ ਇਹਨਾਂ ਨਾਲ ਜੁੜੇ ਹੋਏ ਨੇ। ਹਾਂ, ਇੱਕ ਨਾ ਕੀ ਨਾਮ ਹੈ ਜੀ? ਜਸਵੰਤ ਸਿੰਘ ਜੀ। ਜੀ, ਪੰਜਾਬ ਇਸ ਵਾਰੀ ਬਦਲਾਵ ਲੈ ਕੇ ਆਇਆ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਹੈ ਨਾ, ਹੁਣ ਲੋਕ ਸਭਾ ਦੀ ਜਿਹੜੀ ਚੋਣਾਂ ਆਉਣ ਵਾਲੀਆਂ ਨੇ, ਕਿੱਦਾਂ ਲੱਗ ਰਿਹਾ ਮਾਹੌਲ, ਕਿੱਦਾਂ ਮਾਹੌਲ ਬਣ ਰਿਹਾ? ਵਧੀਆ ਜੀ, ਵਧੀਆ, ਵਧੀਆ ਹੋਏਗਾ, ਜਿੰਨਾ ਟਾਈਮ ਜਿਤਾ ਰਹੇ ਹੋ, 3 ਮਹੀਨੇ ਟਾਈਮ ਹੋਇਆ ਜੇ, ਵਧੀਆ ਕੰਮ ਕੀਤਾ ਹੈ ਮਾਨ ਸਾਹਿਬ ਨੇ। ਕਿਹਨੂੰ ਜਿਤਾ ਰਹੇ ਹੋ? ਇਹਨੂੰ ਮਾਨ ਨੂੰ ਜਿਤਾ ਰਹੇ ਹਾਂ ਜੀ, ਆਮ ਆਦਮੀ ਪਾਰਟੀ ਆ ਰਹੀ ਹੈ, ਆਮ ਆਦਮੀ ਪਾਰਟੀ ਦੀ ਵੋਟਾਂ ਕਾਫੀ ਜ਼ਿਆਦਾ ਹੈ, ਤੇ ਕੀ ਨਾਮ ਹੈ ਜੀ? ਬਲਵਿੰਦਰ ਸਿੰਘ ਜੀ। 3 ਮਹੀਨੇ ਦੀ ਸਰਕਾਰ ਦਾ ਕੰਮ ਕਿੱਥੇ ਕਿੱਦਾਂ ਦਾ ਲੱਗਿਆ? ਬਹੁਤ ਵਧੀਆ ਜੀ, ਪੂਰਾ ਵਧੀਆ ਕੰਮ ਹੋ ਰਿਹਾ, ਜਿਹੜੇ ਹਿਸਾਬ ਨਾਲ ਕੰਮ ਬਹੁਤ ਵਧੀਆ ਹੋ ਰਹੇ ਨੇ, ਵਧੀਆ, ਅੱਗੇ ਵੀ ਆਸ ਕਰਦੇ ਹਾਂ ਵਧੀਆ ਹੀ ਹੋਣਗੇ। ਹਾਂਜੀ, ਹਾਂ ਜੀ। ਕੀ ਨਾਮ ਹੈ ਜੀ? ਮੇਰਾ ਨਾਮ ਸਰਜੀਤ ਸਿੰਘ ਜੀ। ਜੀ, ਕਿੰਨਾ ਕੀ ਮਾਣ ਮਹਿਸੂਸ ਕਰਦੇ ਮੁੱਖ ਮੰਤਰੀ ਤੁਹਾਡੇ ਆਪਣੇ ਸ਼ਹਿਰ ਦਾ? ਵਧੀਆ ਜੀ, ਬਹੁਤ ਸੋਹਣਾ ਕੰਮ ਹੋ ਰਿਹਾ ਜੀ, ਇਸ ਸਰਕਾਰ ਨੇ ਕਿਸੇ ਨੇ ਕੰਮ ਨਹੀਂ ਕਰਿਆ ਜੈਸਾ ਇਹ ਕਰ ਰਿਹਾ, 3 ਮਹੀਨੇ 'ਚ ਬਹੁਤ ਵਧੀਆ ਕਰ ਰਹੇ ਨੇ। ਵਿਧਾਇਕ ਮਿਲਦੇ ਨੇ? ਹਾਂਜੀ, ਹਾਂ ਵਿਧਾਇਕ ਮਿਲਦੇ ਆ, ਹਾਂ ਮਿਲਦੇ। ਹਾਂਜੀ ਹਾਂਜੀ ਹਾਂਜੀ, ਮਿਲਦੇ। ਹਾਂਜੀ, ਜਿੱਦਾਂ ਪਹਿਲਾਂ ਹੁੰਦਾ ਸੀ ਉੱਦਾਂ ਤਾਂ ਨਹੀਂ ਹੁੰਦਾ? ਉੱਦਾਂ ਨਹੀਂ ਹੁੰਦਾ ਜੀ, ਬਹੁਤ ਸੋਹਣਾ ਹੋ ਰਿਹਾ ਜੀ ਕੰਮ। ਇਸ ਵਾਰੀ ਹੋਰ ਵੀ ਜਿਹੜੇ ਉਮੀਦਵਾਰ ਨੇ, ਅਕਾਲੀ ਦਲ ਵੱਲੋਂ ਵੀ ਹੈ, ਕਾਂਗਰਸ ਵੱਲੋਂ ਵੀ ਹੈ, ਬੀਜੇਪੀ ਵੱਲੋਂ ਵੀ ਹੈ, ਉਹਨਾਂ ਦੇ ਕੰਪੈਰੀਜ਼ਨ 'ਚ ਤੁਸੀਂ ਗੁਰਮੇਲ ਸਿੰਘ ਨੂੰ ਕਿਉਂ ਪਸੰਦ? ਭਗਵੰਤ ਮਾਨ ਦੇ ਬਾਰੇ ਬੋਲਦੇ ਹਾਂ ਜੀ, ਸਾਡਾ ਧੰਨਵਾਦ ਉਹਦੇ, ਬਹੁਤ ਕਸੀ ਜਾਂਦੇ ਜੇ ਆਪਾਂ ਆਪਦਾ ਘਰ ਪਾੜ ਦੇ 3 ਮਹੀਨਿਆਂ ਦੇ ਵਿੱਚ ਤਾਂ ਆਪਦਾ ਘਰ ਦਾ ਪਰਿਵਾਰ ਨਹੀਂ ਲੋਟ ਆਉਂਦਾ, ਉਹਨਾਂ ਦੀ ਵੀ ਏਰੀ ਫਿਰ ਹੋਣ ਲੱਗ ਜਾਂਦੀ। ਅਸੀਂ ਭਗਵੰਤ ਮਾਨ ਨੂੰ ਬਹੁਤ ਚੰਗਾ ਮੰਨਦੇ ਹਾਂ, ਸਾਡੇ ਪਿੰਡ ਦੇ MLA ਨੂੰ ਬਹੁਤ ਚੰਗਾ ਮੰਨਦੇ ਹਾਂ, ਬਈ ਸਾਡਾ ਸੁਧਾਰ ਹੋ ਜਾਂਦਾ ਜੀ, ਸੁਧਾਰ ਕਰੂ ਵੀ, ਕਰਨ ਚਾਹੁੰਦਾ ਵੀ ਆ, ਹੁਣ ਜੇ ਕਿ ਘਰ ਖਾਲੀ ਹੋ ਜਾਵੇ ਉਹ ਫਿਰ ਉਹਨੇ ਭਰਨਾ, ਫਿਰ ਹੌਲੀ ਹੌਲੀ ਕਰੂਗੇ ਜੀ, ਆਪ ਅਸੀਂ ਆਪਦਾ ਘਰ ਦਾ ਪਰਿਵਾਰ ਨਹੀਂ ਸਾਂਭ ਸਕਦੇ, ਉਹਨੇ ਸਾਰੀ ਦੁਨੀਆ ਸਾਂਭਣੀ। ਧੰਨਵਾਦ ਤੁਹਾਡਾ, ਤੁਸੀਂ ਉਹਨਾਂ ਦਾ ਠੀਕ ਹੈ, ਅਤੇ ਇਸ ਵਾਰੀ ਜਿਹੜੀ ਵੋਟ ਹੈ ਉਹ ਭਗਵੰਤ ਮਾਨ? ਹਾਂ, ਪੈਣੀ ਹੈ ਜੀ, ਭਗਵੰਤ ਮਾਨ 'ਤੇ ਸਿੱਧੀ ਪਾਵਾਂਗੇ। ਕੈਂਡੀਡੇਟ ਨੂੰ ਨਹੀਂ, ਭਗਵੰਤ ਮਾਨ ਨੂੰ? ਹਾਂ ਹਾਂ, ਭਗਵੰਤ ਮਾਨ, ਹਾਂ ਹਾਂ ਭਗਵੰਤ ਮਾਨ ਨੂੰ।
ਬਿਲਕੁਲ ਤੇ ਇੱਕ ਵਾਰ ਤਾਂ ਜਿੱਤ ਚੁੱਕੇ ਭਗਵੰਤ ਮਾਨ ਲੇਕਿਨ ਜਿਹੜੀ ਲੋਕ ਸਭਾ ਦੀ ਚੋਣ ਹੈ ਉਸ ਵਿੱਚ ਵੀ ਜਿਹੜਾ ਹੈ ਫੇਸ ਭਗਵੰਤ ਮਾਨ ਹੀ ਹਾਲਾਂਕਿ ਕੈਂਡੀਡੇਟ ਗੁਰਮੇਲ ਸਿੰਘ ਹੈ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਮਾਹੌਲ ਬਣਿਆ ਹੋਇਆ ਇਸ ਵਾਰੀ ਬਹੁਤ ਵਧੀਆ ਜੀ ਪੰਜਾਬ ਬਹੁਤ ਕੁਝ ਚੱਲ ਰਿਹਾ ਇਸ ਵਾਰੀ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਵੀ ਚੁੱਕੇ ਜਾ ਰਹੇ ਨੇ ਸਰਕਾਰ ਤੇ ਪਏਗਾ ਇਸ ਦਾ ਹਾਂਜੀ ਫਰਕ ਪਏਗਾ ਸਰਕਾਰ ਉੱਤੇ ਜਿਹੜਾ ਮਾਹੌਲ ਕਾਨੂੰਨ ਵਿਵਸਥਾ ਨੂੰ ਲੈ ਕੇ ਸਰਕਾਰ ਤੇ ਸਵਾਲ ਚੁੱਕੇ ਜਾ ਕੋਈ ਫਰਕ ਨਹੀਂ ਪੈਂਦਾ ਜੀ ਕਤਲੋਗਾਰਦ ਹੁੰਦੀ ਸੀ ਪਰ ਪਹਿਲਾਂ ਕੋਈ ਮੌੜ ਬੰਬ ਚੱਲਿਆ ਉਹਦਾ ਹੁਣ ਤੱਕ ਕੋਈ ਨੀਗਾ ਫੜਿਆ ਹੁਣ ਜਦੋਂ ਕੋਈ ਕ੍ਰਾਈਮ ਕਰਦਾ ਉਹ ਫੜਿਆ ਜਾਂਦਾ ਇਹੀ ਜੀ ਗੱਲ ਨਹੀਂ ਵੀ ਲੁਕਾਉਂਦੇ ਨਹੀਂ ਅੱਗੇ ਸਰਕਾਰਾਂ ਦਬਾਉਂਦੀਆਂ ਸੀ ਇਹ ਦਬਾਉਂਦੇ ਨਹੀਂ ਹੈਗੇ ਇਹ ਫੜ ਕੇ ਅਗਲੇ ਨੂੰ ਨੰਗਾ ਕਰਦੇ ਹਾਂਜੀ ਕਿੰਨਾ ਕੁ ਸੁਧਾਰ ਹੋਇਆ ਕਿਉਂਕਿ ਪਹਿਲਾਂ ਤੁਹਾਡੇ ਸਾਂਸਦ ਇੱਥੇ ਭਗਵੰਤ ਮਾਨ ਬਹੁਤ ਆਊਗਾ ਜੀ ਬਹੁਤ ਸੁਧਾਰ ਆਊਗਾ ਕਿਹੜੀ ਕਮੀਆਂ ਤੁਹਾਨੂੰ ਲੱਗਦੀ ਹੋਰ ਹੋਣੀ ਚਾਹੀਦੀ ਕਮੀਆਂ ਤਾਂ ਤਕਰੀਬਨ ਅੱਗੇ ਸਾਰੀਆਂ ਹੀ ਸੀ ਆਇਆ ਲੀਡਰ ਖਾਈ ਜਾਂਦੇ ਸੀ ਜਨਤਾ ਨੂੰ ਕੁਛ ਨਹੀਂ ਸੀ ਕਰਦੇ ਹਾਂਜੀ ਅੱਜ ਵੀ ਤੁਹਾਡੇ ਭਗਵੰਤ ਮਾਨ ਹੀ ਸੀ ਹਾਂਜੀ ਹਾਂਜੀ ਹਾਂ ਕਦੋਂ ਜੀ ਪਟਵਾਰੀ ਜੇ ਕੋਈ ਰੁਪਈਏ ਲੈਂਦਾ ਡਰਦਾ ਸਭ ਤੋਂ ਕੋਈ ਪੁਲਿਸਾ ਨਹੀਂ ਲੈਂਦਾ ਨਾ ਕੋਈ ਤਹਿਸੀਲਦਾਰ ਲੈਂਦਾ ਹੁਣ ਤਾਂ ਬਾਹਾਂ ਖੜੀਆਂ ਨੇ ਉਹਨਾਂ ਦੀਆਂ ਉਹਨੇ ਅਗਲਾ ਬੰਦਾ 20,000 50,000 ਲੱਖ ਰੁਪਈਆ ਲੈਂਦੇ ਸੀਗੇ ਚੋਰੀ ਚੋ ਹਾਂ ਹਾਂ ਸਿੱਧੀ ਲੈਂਦੀ ਸੀ ਮੇਰੀ ਮੈਂ ਇਹ ਕਹਿ ਰਹੀ ਹਾਂ ਕਿ ਸਾਂਸਦ ਤੋਂ ਪਹਿਲਾਂ ਵੀ ਸੀਗੇ ਸੰਗਰੂਰ ਦੇ ਕੌਣ ਆਪਣੇ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਇਹ ਤੋਂ ਡਰਦੇ ਸੀਗੇ ਪਰ ਬਾਗਡੋਰ ਉਦੋਂ ਕੈਪਟਨ ਦੇ ਹੱਥ 'ਚ ਸੀ ਉਹ ਸੰਸਦ 'ਚ ਹੈਗਾ ਸੀ ਸੰਸਦ 'ਚ ਉਹਨੇ ਕੰਮ ਕੀਤਾ ਬਹੁਤ ਜ਼ਿਆਦਾ ਕੀਤਾ ਬਹੁਤ ਕਿਸਾਨਾਂ ਬਾਰੇ ਬੋਲਿਆ ਬਹੁਤ ਕੁਛ ਕੀਤਾ ਉਹਨੇ ਅਤੇ ਪਰ ਉਹ ਇਸ ਵੇਲੇ ਜਿਹੜੀ ਪੰਜਾਬ ਦੀ ਉਦੋਂ ਬਾਗਡੋਰ ਕੈਪਟਨ ਦੇ ਹੱਥ 'ਚ ਸੀ ਕੈਪਟਨ ਤਾਂ ਕਿਸੇ ਆਪਦੇ ਮੰਤਰੀ ਨੂੰ ਸੀ ਮਿਲਦਾ ਉਹ ਤਾਂ ਮੌਜ ਨਾਲ ਮਹਿਲਾਂ 'ਚ ਬੈਠਾ ਸੀਗਾ ਅਤੇ ਇਹ ਭਗਵੰਤ ਮਾਨ ਆ ਇਹਦੀ ਹੁਣ ਟੀਮ ਆ ਜਿਹੜੀ ਪੰਜਾਬ ਦੀ ਇਹ ਪੂਰਾ ਕੰਮ ਕਰ ਰਹੀ ਆ ਹਰੇਕ MLA ਕੰਮ ਕਰ ਰਿਹਾ ਅਤੇ ਸਾਰੇ ਮਹਿਕਮਿਆਂ 'ਤੇ ਨਕੇਲ ਕਸੀ ਜਾ ਸਕਦੀ ਆ ਹੌਲੀ ਹੌਲੀ ਜਮ੍ਹਾਂ 2-4 ਮਹੀਨਿਆਂ 'ਚ ਜਮ੍ਹਾਂ ਪੱਧਰ ਹੋ ਜਾਣਾ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਵੀ ਤਾਂ ਮੁੱਖ ਮੰਤਰੀ ਬਣੇ ਸੀ ਹਾਂਜੀ ਉਹ ਤਾਂ ਬੱਕਰੀਆਂ ਦੀਆਂ ਧਾਰਾਂ 'ਚ ਆਉਂਦਾ ਰਿਹਾ ਹਾਂਜੀ ਹਾਂ ਬੱਕਰੀਆਂ ਦੀਆਂ ਧਾਰਾਂ 'ਚ ਆਉਂਦਾ ਰਿਹਾ ਕਦੇ ਕੁਛ ਕਰ ਲੈਂਦੇ ਸੀ ਕਦੇ ਕੁਛ ਕਰ ਲੈਂਦੇ ਸੀ ਉਹਨੇ ਉਹਦੇ ਤਾਂ ਇਕੱਲੇ ਐਲਾਨ ਸੀ ਐਲਾਨ ਮੰਤਰੀ ਸੀ ਹਾਂਜੀ ਐਲਾਨ ਮੰਤਰੀ ਵਿਰੋਧੀ ਤਾਂ ਐਲਾਨ ਮੰਤਰੀ ਭਗਵੰਤ ਮਾਨ ਨੂੰ ਕਹਿੰਦੇ ਲੋਕੀ ਵਿਰੋਧੀ ਦਰ 7-8 ਮਹੀਨਿਆਂ 3 ਮਹੀਨਿਆਂ 'ਚ ਉਹਨੇ ਕਿੰਨੇ ਕਰੋੜ ਰੁਪਈਆ ਉਹਦੇ ਘਪਲੇਬਾਜ਼ੀ ਫੜੀ ਗਈ ਉਹ ਤਾਂ ਇਸ ਕੰਮ ਦੀ ਖਾਤਰ ਆਏ ਸੀਗੇ ਜੀ ਵੀ ਕੈਪਟਨ ਨੇ ਘੱਟ ਖਾਧੇ ਆ ਮੈਂ ਉਦੋਂ ਵੱਧ ਖਾ ਲਾਂ ਬਸ ਆਹ ਜੀ ਕੰਪੈਰੀਜ਼ਨ ਕਰ ਰਹੇ ਹਾਂ ਬਿਲਕੁਲ ਅਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹਾਂਗੀ ਇਹ ਜਿਹੜੇ ਇੱਥੇ ਪੋਸਟਰਸ ਲੱਗੇ ਨੇ ਇਹ ਹਰ ਇੱਕ ਪਿੰਡ ਦੇ ਵਿੱਚ ਨਜ਼ਰ ਆਉਣਗੇ ਲੇਕਿਨ ਇਹ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਲਈ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ 23 ਜੂਨ ਨੂੰ ਜਿਹੜੀ ਹੈ ਉਹ ਚੋਣਾਂ ਹੋਣ ਵਾਲੇ ਨੇ ਇਸ ਤੋਂ ਇਲਾਵਾ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਜਿਹੜੀ ਹੈ ਉਹ ਖੜੀ ਹੈ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਸਮਰਥਨ ਇਹਨਾਂ ਨੂੰ ਹੈ ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਕੈਂਡੀਡੇਟਸ ਖਾਸ ਕਰ ਕਾਂਗਰਸ ਵੱਲੋਂ ਦਲਵੀਰ ਗੋਲਡੀ ਅਤੇ ਭਾਜਪਾ ਵੱਲੋਂ ਕੇਵਲ ਸਿੰਘ ਢਿੱਲੋਂ ਕੈਂਡੀਡੇਟ ਜਿਹੜੇ ਹੈ ਉਹਨਾਂ ਦੇ ਵਿੱਚ ਇਹ ਇਲੈਕਸ਼ਨ ਹੋਣੇ ਨੇ ਹਾਲਾਂਕਿ ਲੋਕਾਂ ਦਾ ਮਨ ਇੱਕ ਪਾਸੇ ਹੋ ਜਾਂਦਾ ਹੈ ਕਿਉਂਕਿ ਸੰਗਰੂਰ ਤੋਂ ਖੁਦ ਮੁੱਖ ਮੰਤਰੀ ਨੇ ਅਤੇ ਇਸ ਤੋਂ ਇਲਾਵਾ ਲੋਕ ਸਭਾ ਹਲਕਾ ਸੰਗਰੂਰ ਬੇਹੱਦ ਅਹਿਮ ਹੈ ਆਮ ਆਦਮੀ ਪਾਰਟੀ ਦੇ ਲਈ ਕਿਉਂਕਿ ਗੜ੍ਹ ਮੰਨਿਆ ਜਾਂਦਾ ਹੈ ਮੁੱਖ ਮੰਤਰੀ ਦਾ ਆਪਣਾ ਹਲਕਾ ਹੈ ਮੁੱਖ ਮੰਤਰੀ ਦਾ ਆਪਣਾ ਗੜ੍ਹ ਹੈ ਅਤੇ ਚੁਣੌਤੀ ਵੀ ਆਮ ਆਦਮੀ ਪਾਰਟੀ ਦੇ ਲਈ ਇਸ ਬਾਰੇ ਲੇਕਿਨ ਲੋਕਾਂ ਦਾ ਪਿਆਰ ਹਾਲੇ ਵੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ ਹਾਲਾਂਕਿ ਇਹ ਵੀ ਦੱਸ ਦਿੰਦੇ ਹੈ ਕਿ ਚੋਣਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਦੇ ਚਿਹਰੇ 'ਤੇ ਹੀ ਲੜੀ ਜਾ ਰਹੀ ਯਾਨੀ ਕਿ ਭਗਵੰਤ ਮਾਨ ਦੇ ਚਿਹਰੇ 'ਤੇ ਜਿਹੜੀ ਇਸ ਵਾਰੀ ਵੋਟਾਂ ਪੈਣਗੀਆਂ ਪੰਡੋਰੀ ਤੋਂ ਕੈਮਰਾ ਪਰਸਨ ਮਨਜੀਤ ਦੇ ਨਾਲ ਪੂਜਾ ਵਰਮਾ ਪੰਜਾਬ ਟੁਡੇ